ਮਾਰੂ ਸੋਲਹੇ ਮਹੱਲਾ ਪੰਜਵਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਸੰਗੀ ਜੋਗੀ ਨਾਰ ਲਪਟਾਣੀ ਉਰਜ ਰਹੀ ਰੰਗ ਰਸ ਮਾਣੀ ਕਿਰਤ ਸੰਜੋਗੀ ਭਏ ਇਕੱਤਰਾ ਕਰਤੇ ਭੋਗ ਬਿਲਾਸਾ ਹੇ ਜੋ ਪਿਰ ਕਰੈ ਸੋ ਧਨ ਤਤ ਮਾਨੈ ਪਿਰ ਧਨਹਿ ਸਿਗਾਰ ਰੱਖੈ ਸੰਗਾਨੈ ਸੰਗਾਨੈ ਮਿਲ ਇਕੱਤਰ ਵਸਹਿ ਦਿਨ ਰਾਤੀ ਮਿਲ ਇਕੱਤਰ ਇਕੱਤਰ ਈੜੀ ਸਿਹਾਰੀ ਨਹੀਂ ਹੈ। ਮਿਲ ਇਕੱਤਰ ਵਸਹਿ ਦਿਨ ਰਾਤੀ ਇੱਥੇ ਵਿਸਰਾਮ ਹੈ। ਪ੍ਰਿਉ ਦੇ ਧਨਹਿ ਦਿਲਾਸਾ ਹਾਂ, ਹੇ ਪ੍ਰਿਉ ਦੇ ਧਨਹਿ ਦਿਲਾਸਾ ਹੇ, ਧਨ ਮਾਗੈ ਧਨ ਮਾਗੈ ਪ੍ਰਿਉ ਬਹੁ ਬਿਧ ਧਾਵੈ ਜੋ ਪਾਵੈ ਸੋ ਆਣ ਦਿਖਾਵੈ ਏਕ ਵਸਤ ਕਉ ਪਹੁੰਚ ਨ ਸਕੈ ਧਨ ਰਹਿਤੀ ਭੂਖ ਪਿਆਸਾ ਹੇ ਧਨ ਕਰੈ ਬਿਨਉ ਦਊ ਕਰ ਜੋਰੈ ਪ੍ਰਿਅ ਪਰਦੇਸ ਨ ਜਾਹ ਵਸਹੁ ਘਰ ਮੂਰੈ ਪਰਦੇਸ ਨਾ ਜਾਹੁ ਵਸਹੁ ਘਰ ਮੂਰੈ। ਐਸਾ ਵਣਜ ਕਰਹੁ ਗ੍ਰਹਿ ਭੀਤਰ ਜਿਤ ਉਤਰੈ ਭੂਖ ਪਿਆਸਾ ਹੇ ਸਗਲੇ ਕਰਮ ਧਰਮ ਜੁਗ ਸਾਧਾ ਨਹੀਂ, ਸਾਦਾ ਸਾਦਾ ਕੱਸ ਕੇ ਉਚਾਰਨ ਕਰਨਾ ਹੈ। ਸਗਲੇ ਕਰਮ ਧਰਮ ਯੁਗ ਸਾਦਾ, ਸਗਲੇ ਕਰਮ ਧਰਮ ਜੁਗ ਸਾਧਾ ਬਿਨ ਹਰਿ ਰਸ ਸੁਖ ਤਿਲ ਨਹੀਂ ਲਾਦਾ ਭਈ ਕਿਰਪਾ ਨਾਨਕ ਸਤ ਸੰਗੇ ਤੋ ਧਨ ਪਿਰ ਆਨੰਦ ਉਲਾਸਾ ਹੇ ਧਨ ਅੰਧੀ ਪਿਰ ਚਪਲ ਸਿਆਨਾ ਚਪਲ ਪੋਲਾ ਹੀ ਬੋਲਣਾ ਹੈ। ਪੰਚ ਤਤ ਕਾ ਰਚਨ ਰਚਾਨਾ ਤਿਸ ਜਿਸ ਵਖਰ ਕਉ ਤੁਮ ਆਏ ਹੋ ਹਾਂਜੀ, ਹਹੁ ਉਚਾਰਨ ਕਰਨਾ, ਜਿਸ ਵੱਖਰ ਕਉ ਤੁਮ ਆਏ ਹਹੁ। ਸੋ ਪਾਇਓ ਸਤਿਗੁਰ ਪਾਸਾ ਹੇ ਧਨ ਕਹੈ ਤੂੰ ਵਸ ਮੈਂ ਨਾਲੇ ਪ੍ਰਿਆ ਸੁਖ ਵਾਸੀ ਬਾਲ ਗੋਪਾਲੇ ਬਾਲ ਗੋਪਾਲੀ, ਬਾਲ ਗੋਪਾਲੀ ਸੰਬੰਧਕ ਪਾਠ ਹੈ। ਪ੍ਰਿਆ ਸੁਖ ਵਾਸੀ ਇੱਥੇ ਵਿਸਰਾਮ, ਬਾਲ ਗੋਪਾਲੀ। ਤੁਝੈ ਬਿਨਾ ਹਉ ਕਿਤ ਹੀ ਨ ਲੇਖੈ ਵਚਨ ਦੇਹ ਛੋੜ ਨ ਜਾਸਾ ਹੇ ਫਿਰ ਕਹਿਆ ਹਉ ਹੁਕਮੀ ਬੰਦਾ ਓਹ ਭਾਰੂ ਠਾਕੁਰ ਜਿਸ ਕਾਣ ਨਾ ਛੰਦਾ ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ ਜਾ ਸੱਦੇ ਤਾਂ ਊਠ ਸਦਾਸਾ ਹੇ ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ ਇੱਥੇ ਵਿਸਰਾਮ ਹੈ। ਜਾ ਸੱਦੇ, ਸੱਦੇ ਕੱਸ ਕੇ ਬੋਲਣਾ, ਤਾਂ ਊਠ ਸਿਧਾਸਾ ਹੇ। ਜੋ ਪ੍ਰਿਆ ਬਚਨ ਕਹੇ ਧਨ ਸਾਚੇ ਜੋ ਜੋ ਪ੍ਰਿਆ ਬਚਨ ਕਹੇ, ਪ੍ਰਿਆ ਉਚਾਰਨ ਕਰਨਾ, ਜੋ ਪ੍ਰਿਆ ਬਚਨ ਕਹੇ ਧਨ ਸਾਚੇ। ਧਨ ਕਛੂ ਨਾ ਸਮਝੈ ਚੰਚਲ ਕਾਚੇ ਬਹੁਰ ਬਹੁਰ ਪਿਰ ਹੀ ਸੰਗ ਮਾਗੈ ਮਾਗੈ ਉਹ ਬਾਤ ਜਾਣੈ ਕਰ ਹਾਸਾ ਹੇ ਆਈ ਆਗਿਆ ਪਿਰਹੁ ਬੁਲਾਇਆ ਨਾ ਧਨ ਪੁੱਛੀ ਨਾ ਮਤਾ ਪਕਾਇਆ
ਊਠ ਸਦਾਇਓ ਛੂਟਰ ਮਾਟੀ, ਦੇਖ ਨਾਨਕ ਮਿਥਨ ਮੋਹਾਸਾ ਹੈ। ਦੇਖ ਨਾਨਕ ਮਿਥਨ ਮੁਹਾਸਾ ਹੇ। ਰੇ ਮਨ ਲੋਭੀ ਸੁਣ ਮਨ ਮੇਰੇ, ਸਤਿਗੁਰ ਸੇਵ ਦਿਨ ਰਾਤ ਸਦੇਰੇ। ਸਦੇਰੇ ਪੋਲਾ ਹੀ ਉਚਾਰਨ ਕਰਨਾ ਹੈ। ਬਿਨ ਸਤਿਗੁਰ ਪਚ ਮੂਏ ਸਾਕਤ, ਨਿਗੁਰੇ ਗਲ ਜਮ ਫਾਸਾ ਹੈ। ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਫਿਰ ਫਿਰ ਚੋਟਾ ਖਾਵੈ। ਮਨਮੁਖ ਫੇਰ ਫੇਰ ਝੋਟਾ ਖਾਵੇ। ਹਾਂਜੀ, ਫੇਰ ਫੇਰ ਤੇ ਵਿਸਰਾਮ ਜਿਤਨੇ ਚਾਰਨਾ। ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨਮਾਸਾ ਹੈ। ਗੁਰਮੁਖ ਸੋਏ ਜੇ ਹਰ ਜੀਓ ਪਾਇਆ, ਜੇ ਹਰ ਜੀਉ ਪਾਇਆ ਤਿਸ ਕੌਣ ਮਿਟਾਵੈ ਜੇ ਪ੍ਰਭ ਪਹਿਰਾਇਆ। ਸਦਾ ਆਨੰਦ ਕਰੇ ਆਨੰਦੀ, ਜਿਸ ਸਿਰ ਪਾਉ ਪਇਆ ਗਾਲ ਖਾਸਾ ਹੈ। ਸਦਾ ਆਨੰਦ ਕਰੇ ਆਨੰਦੀ, ਇੱਥੇ ਵਿਸਰਾਮ ਹੈ। ਜਿਸ ਸਿਰ ਪਾਉ ਪਇਆ ਗਾਲ ਖਾਸਾ ਹੀ, ਗਾਲ ਪੋਲਾ ਬੋਲਣਾ ਹੈ। ਹੋ ਬਲਿਹਾਰੀ ਸਤਿਗੁਰ ਪੂਰੇ, ਸਰਨ ਕੇ ਦਾਤੇ ਬਚਨ ਕੇ ਸੂਰੇ। ਐਸਾ ਪ੍ਰਾਪ ਮਿਲਿਆ ਸੁਖ ਦਾਤਾ, ਵਿਛੁੜ ਨ ਕਤ ਹੀ ਜਾਸਾ ਹੈ। ਗੁਣ ਨਿਧਾਨ ਕਿਛ ਕੀਮ ਨ ਪਾਈ, ਘਟ ਘਟ ਪੂਰ ਰਹੇ ਉਹ ਸਭ ਉਠਾਈ। ਨਾਨਕ ਸਰਨ ਦੀਨ ਦੁਖ ਭੰਜਨ, ਹੋ ਰੇਣ ਤੇਰੇ ਜੋ ਦਾਸਾ ਹੈ। ਮਾਰੂ ਸੋਲਹੇ ਮਹੱਲਾ ਪੰਜਵਾ, ਇੱਕ ਓਅੰਕਾਰ ਸਤਿਗੁਰ ਪ੍ਰਸਾਦ ਕਰੈ ਆਨੰਦ, ਆਨੰਦੀ ਮੇਰਾ ਘਾਟ ਘਾਟ ਪੂਰਨ ਸਿਰ ਸਿਰ ਹੈ ਨਿਬੇਰਾ। ਸਿਰ ਸਾਹ ਕੈ ਸੱਚਾ ਸਾਹਿਬ, ਅਵਰ ਨਾਹੀ ਕੋ ਦੂਜਾ ਹੈ। ਅਵਰ ਨਾਹੀ ਕੋ ਦੂਜਾ ਹੇ। ਹਰਖਵੰਤ ਆਨੰਤ ਦਇਆਲਾ, ਇਹ ਹਰਖਵੰਤ ਪਦ ਤੇ ਵਿਸਰਾਮ ਲਾਉਣਾ ਹੈ। ਹਰਖਵੰਤ ਆਨੰਤ ਦਇਆਲਾ, ਪ੍ਰਗਟ ਰਹਿਓ ਪ੍ਰਭ, ਪ੍ਰਗਟ ਰਹਿਓ ਤੇ ਵਿਸਰਾਮ, ਪ੍ਰਗਟ ਰਹਿਓ ਪ੍ਰਭ ਸਰਬ ਉਜਾਲਾ। ਹਾਂ, ਉਜਾਲਾ ਰੂਪ ਕਰੇ ਕਰ ਵੇਖੈ ਵਿਗਸੈ, ਰੂਪ ਕਰੇ ਕਰ ਵੇਖੈ ਵਿਗਸੈ, ਇੱਥੇ ਵਿਸਰਾਮ ਹੈ। ਰੂਪ ਕਰੇ ਕਰ ਵੇਖੈ ਵਿਗਸੈ, ਆਪੇ ਹੀ ਆਪ ਪੂਜਾ ਹੈ। ਆਪੇ ਕੁਦਰਤ ਕਰੇ ਵਿਚਾਰਾ, ਆਪੇ ਕੁਦਰਤ ਕਰੇ ਵਿਚਾਰਾ, ਇਹ ਪੂਜਾ ਆਪੇ ਹੀ ਆਪ ਪੂਜਾ ਹੈ, ਇਹ ਕਸਕੇ ਉਚਾਰਨ ਕਰਨਾ ਹੈ ਪਾਠ। ਆਪੇ ਹੀ ਆਪ ਪੂਜਾ ਹੈ, ਫਿਰ ਵਿਸਰਾਮ ਹੈ। ਆਪੇ ਕੁਦਰਤ ਕਰੇ ਵਿਚਾਰਾ, ਰੂਪ ਕਰੇ ਕਰ ਵੇਖੈ ਵਿਗਸੈ, ਆਪੇ ਹੀ ਆਪ ਪੂਜਾ ਹੈ। ਆਪੇ ਕੁਦਰਤ ਕਰੇ ਵਿਚਾਰਾ, ਆਪੇ ਹੀ ਸੱਚ ਕਰੇ ਪਸਾਰਾ। ਆਪੇ ਖੇਲ ਖਿਲਾਵੈ ਦਿਨ ਰਾਤੀ, ਆਪੇ ਸੁਣ ਆਪੇ ਖੇਲ ਖਿਲਾਵੈ ਦਿਨ ਰਾਤੀ, ਇੱਥੇ ਵਿਸਰਾਮ ਹੈ। ਆਪੇ ਸੁਣ ਸੁਣ ਭੀਜਾ ਹੀ, ਆਪੇ ਖੇਲ ਖਿਲਾਵੈ ਦਿਨ ਰਾਤੀ। ਆਪੇ ਖੇਲ ਖਿਲਾਵੈ, ਇਸ ਤਰ੍ਹਾਂ ਉਚਾਰਨ ਕਰਨਾ ਖਿਲਾਵੈ, ਜ਼ਿਆਦੇ ਭਾਰੇ ਦੀ ਦਰਮਿਆਨਾ ਜਾਂ ਬੋਲ ਦੇਣਾ। ਆਪੇ ਖੇਲ ਖਿਲਾਵੈ ਦਿਨ ਰਾਤੀ।
ਆਪੇ ਸੁਣ ਸੁਣ ਭੀਜਾ ਹੇ ਸਾਚਾ ਤਖਤ ਸੱਚੀ ਪਾਤਸ਼ਾਹੀ ਸੱਚ ਖਜ਼ੀਨਾ ਸਾਚਾ ਸਾਹੀ ਆਪੇ ਸੱਚ ਧਾਰਿਓ ਸਭ ਸਾਚਾ ਆਪੇ ਸੱਚ ਧਾਰਿਓ ਸਭ ਸੱਚਾ। ਸੱਚੇ ਸੱਚ ਵਰ ਤੀਜਾ ਹੇ ਸੱਚ ਤਪਾਵਸ ਸੱਚੇ ਕੇਰਾ ਸਾਚਾ ਥਾਨ ਸਦਾ ਪ੍ਰਭ ਤੇਰਾ ਸੱਚੀ ਕੁਦਰਤ ਸੱਚੀ ਬਾਣੀ ਸੱਚ ਸਾਹਿਬ ਸੁਖ ਕੀਜਾ ਹੇ ਏਕੋ ਆਪ ਤੂੰ ਹੈ ਵੱਡ ਰਾਜਾ ਹੁਕਮ ਸੱਚੇ ਕੈ ਪੂਰੇ ਕਾਜਾ ਅੰਤਰ ਬਾਹਰ ਸਭ ਕਿਛ ਜਾਣੈ ਆਪੇ ਹੀ ਆਪ ਭਤੀਜਾ ਹੇ ਤੂੰ ਵੱਡ ਰਸੀਆ ਤੂੰ ਵੱਡ ਭੋਗੀ ਤੂੰ ਨਿਰਵਾਣ ਤੂੰ ਹੈ ਹੀ ਜੋਗੀ ਸਰਬ ਸੁਖ ਸਹਿਜ ਘਰ ਤੇਰਾ ਅਮਿਓ ਤੇਰੀ ਦ੍ਰਿਸ਼ਟੀਜਾ ਹੇ ਤੇਰੀ ਦਾਤ ਤੁਜੈ ਤੇ ਹੋਵੈ ਦੇਹ ਦਾਨ ਸਭ ਸਹਿ ਜੰਤ ਲੋਐ ਤੋਟ ਨ ਆਵੈ ਪੂਰ ਭੰਡਾਰੈ ਤ੍ਰਿਪਤ ਰਹੇ ਆਕੀ ਜਾ ਹੇ ਤ੍ਰਿਪਤ ਰਹੇ ਆਕੀ ਜਾ ਹੇ ਜਾਚੈ ਹੈ ਸਿੱਧ ਸਾਧਕ ਬਨ ਵਾਸੀ ਇਹ ਜਾਚਹਿ ਪਦ ਤੇ ਵਿਸਰਾਮ ਲਾਉਣਾ ਹੈ। ਜਾਚਹਿ ਸਿੱਧ ਸਾਧਕ ਬਨ ਵਾਸੀ ਜਾਚੈ ਹੈ ਜਤੀ ਸਤੀ ਸੁਖ ਵਾਸੀ ਇਕ ਦਾ ਤਾਰ ਸਗਲ ਹੈ ਜਾਚਿਕ ਦੇਹ ਦਾਨ ਸ੍ਰਿਸ਼ਟੀਜਾ ਹੇ ਕਰਹਿ ਭਗਤ ਆਰ ਰੰਗ ਅਪਾਰਾ ਖੇਨ ਮਹਿ ਥਾਪ ਉਥਾਪਨ ਹਾਰਾ ਖੇਨ ਮਹਿ ਥਾਪ ਉਥਾਪਨ ਹਾਰਾ ਖੇਨ ਮਹਿ ਥਾਪ ਉਥਾਪਨ ਹਾਰਾ ਭਾਰੋ ਤੋਲ ਬੇਅੰਤ ਸੁਆਮੀ ਹੁਕਮ ਮਨ ਭਗਤੀਜਾ ਹੇ ਹੁਕਮ ਮਨ ਭਗਤੀਜਾ ਹੇ ਭਗਤੀ ਜਾ ਧੱਦਾ ਨਹੀਂ ਲਾਉਣਾ ਭਗਤੀ ਜਾ ਹੇ ਜਿਸ ਦੇਹ ਦਰਸ ਸੋਈ ਤੁਦ ਜਾਣੈ ਓਹ ਗੁਰ ਕੈ ਸ਼ਬਦ ਸਦਾ ਰੰਗ ਮਾਣੈ ਚਤੁਰ ਸਰੂਪ ਸਿਆਣਾ ਸੋਈ ਜੋ ਮਨ ਤੇਰੈ ਭਾਵੀਜਾ ਹੇ ਜਿਸ ਚੀਤ ਆਵੈ ਸੋ ਵੇ ਪ੍ਰਵਾਹਾ ਜਿਸ ਚੀਤ ਆਵੈ ਸੋ ਸਾਚਾ ਸਾਹਾ ਜਿਸ ਚੀਤ ਆਵੈ ਤਿਸ ਭਉ ਕਿਹਾ ਅਵਰ ਕਹਾ ਕੇ ਸ਼ਕੀਜਾ ਹੇ ਤ੍ਰਿਸ਼ਨਾ ਬੂਝੀ ਅੰਤਰ ਠੰਡਾ ਬੂਝੀ ਪੋਲਾ ਉਚਾਰਨ ਕਰਨਾ ਤ੍ਰਿਸ਼ਨਾ ਬੂਝੀ ਅੰਤਰ ਠੰਡਾ ਗੁਰ ਪੂਰੈ ਲੈ ਤੂਟਾ ਗੰਡਾ ਸੁਰਤ ਸ਼ਬਦ ਰਿਦ ਅੰਤਰ ਜਾਗੀ ਅਮਿਉ ਝੋਲ ਝੋਲ ਪੀਜਾ ਹੇ ਮਰੈ ਨਾਹੀ ਸਾਧ ਸਾਧ ਹੀ ਜੀਵੈ ਮਰੈ ਨਾਹੀ ਇੱਥੇ ਵਿਸਰਾਮ ਸਾਧ ਸਦ ਹੀ ਜੀਵੈ ਸਦ ਸਦ ਨਹੀਂ ਕਹਿਣਾ ਸਾਧ ਪਦ ਤੇ ਯਮਕ ਲਾ ਕੇ ਸਾਧ ਸਦ ਹੀ ਜੀਵੈ ਮਰੈ ਨਾਹੀ ਸਾਧ ਸਦ ਹੀ ਜੀਵੈ ਅਮਰ ਭਇਆ ਅਵਿਨਾਸੀ ਥੀਵੈ ਨਾ ਕੋ ਆਵੈ ਨਾ ਕੋ ਜਾਵੈ ਗੁਰ ਦੂਰ ਕੀਆ ਭਰ ਮੀਜਾ ਹੇ ਗੁਰ ਪਦ ਤੇ ਯਮਕ ਲਾ ਦੇਣੀ ਹੈ ਨਾ ਕੋ ਆਵੈ ਨਾ ਕੋ ਜਾਵੈ ਇੱਥੇ ਵਿਸਰਾਮ ਹੈ ਗੁਰ ਦੂਰ ਕੀਆ ਪਰਮੀਜਾ ਹੇ ਪੂਰੇ ਗੁਰ ਕੀ ਪੂਰੀ ਬਾਣੀ ਪੂਰੇ ਲਾਗਾ ਪੂਰੇ ਮਾਹ ਸਮਾਣੀ ਚੜੈ ਸਵਾਇਆ ਨਿਤ ਨਿਤ ਰੰਗਾ ਘਟੈ ਨਾਹੀ ਤੋ ਲੀਜਾ ਹੇ
ਬਾਰਹ ਕੰਚਨ ਸੁਧ ਕਰਾਇਆ। ਬਾਰਹਾ ਬਰਾਰਾ ਪੂਰਾ ਲਾ ਕੇ ਬੋਲਣਾ, ਬਾਰਹਾ ਕੰਚਨ ਇੱਥੇ ਵਿਸਰਾਮ, ਸੁਧ ਕਰਾਇਆ। ਬਾਰਹਾ ਕੰਚਨ ਸੁਧ ਕਰਾਇਆ, ਨਦਰ ਸਰਾਫ ਵਨੀਸ ਚੜਾਇਆ। ਹਾਂਜੀ, ਇਹ ਪਾਠ ਵਨੀਸ ਚੜਾਇਆ ਸੰਪਰਦਾ ਵਿੱਚ ਕਰਾਇਆ ਜਾਂਦਾ। ਪੋਥੀ 'ਤੇ ਵੰਨੀ ਸਚੜਾਇਆ ਲਿਖਿਆ ਹੋਇਆ, ਪਾਠ ਕਰਨਾ ਹੈ ਨਦਰ ਸਰਾਫ ਵਨੀਸ ਚੜਾਇਆ। ਪਰਖ ਖਜ਼ਾਨੇ ਪਾਇਆ ਸਰਾਫੀ, ਫਿਰ ਨਾਹੀ ਤਾਈਜਾ ਹੇ, ਅੰਮ੍ਰਿਤ ਨਾਮ ਤੁਮਾਰਾ ਸੁਆਮੀ। ਅੰਮ੍ਰਿਤ ਨਾਮ ਤੁਮਾਰਾ ਸੁਆਮੀ, ਨਾਨਕ ਦਾਸ ਸਦਾ ਕੁਰਬਾਨੀ, ਸੰਤ ਸੰਗ ਮਹਾ ਸੁਖ ਪਾਇਆ, ਦੇਖ ਦਰਸ਼ਨ ਇਹੋ ਮਨ ਭੀਜਾ ਹੇ।